ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਇਸ ਵੇਲੇ ਮੇਰੀ ਘੜੀ ਵਿੱਚ 5:20 ਹੋ ਰਹੇ ਨੇ। ਹੁਣੇ ਹੁਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਸ੍ਰੀ ਗ੍ਰੰਥ ਸਾਹਿਬ ਤੋਂ ਚੱਲ ਕੇ ਸੱਚਖੰਡ ਹਰਿਮੰਦਰ ਸਾਹਿਬ 'ਚ ਪਹੁੰਚੀ ਹੈ ਅਤੇ ਭਾਈ ਅਮਨ ਸੰਗਤਾਂ ਠਾਠਾਂ ਵਾਲੇ ਸੁੰਦਰ ਨੇ ਸਵਾਰੀ ਸਾਹਿਬ ਦਾ ਸਵਾਗਤ ਕੀਤਾ ਹੈ ਅਤੇ ਭਾਈ ਅਮਨਦੀਪ ਸਿੰਘ ਜੀ ਜ਼ਰੂਰੀ ਆ ਗਈ ਸੱਚਖੰਡ ਦਰਬਾਰ ਸਾਹਿਬ ਨੇ ਸ਼ਬਦ ਪੜਿਆ ਆਵੋ ਸੱਜਣਾ ਆਉ ਦੇਖਾਂ ਦਰਸ਼ਨ ਤੇਰਾ ਰਾਮ। ਆਓ ਪਹਿਲਾਂ ਸ਼ਬਦ ਦੇ ਅਰਥ ਸਰਨ ਕਰੋ ਅਤੇ ਫਿਰ ਸਰਨ ਕਰੋਗੇ ਗਾਇਨ। ਤੋ ਇਹ ਸ਼ਬਦ ਜੋ ਹੈ ਧੰਨ ਗੁਰੂ ਨਾਨਕ ਦੇਵ ਜੀ ਦਾ ਉਚਾਰਨ ਕੀਤਾ ਰਾਗ ਸੂਹੀ ਵਿੱਚ। ਰਾਗ ਸੂਹੀ ਮਹਿਲਾ ਪਹਿਲਾ ਘਰ ਤੀਜਾ ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਆਵੋ ਸੱਜਣਾ ਹੋ ਦੇਖਾਂ ਦਰਸ਼ਨ ਤੇਰਾ ਰਾਮ। ਹੇ ਸੱਜਣ ਪ੍ਰਭੂ ਆ ਮੈਂ ਤੇਰਾ ਦਰਸ਼ਨ ਕਰ ਸਕਾਂ। ਕਰ ਆਪਣੜਾ ਖੜੀ ਤੱਕਾਂ ਮੈਂ ਮਨ ਚਾਓ ਕਨੇਰਾ ਰਾਮ। ਇਹ ਸੱਜਣ ਮੈਂ ਆਪਣੇ ਹਿਰਦੇ ਚ ਪੂਰੀ ਸਾਵਧਾਨਤਾ ਨਾਲ ਤੇਰੀ ਉਡੀਕ ਕਰ ਰਹੀ ਹਾਂ। ਮੇਰੇ ਮਨ ਚ ਬੜਾ ਹੀ ਚਾਓ ਹੈ ਕਿ ਮੈਨੂੰ ਦਰਸ਼ਨ ਹੋਵੇ। ਮਨ ਚਾਓ ਕਨੇਰਾ ਸੁਣ ਭਰਾ ਮੇਰਾ ਮੈਂ ਤੇਰਾ ਪ੍ਰਵਾਸਾ। ਇਹ ਮੇਰੇ ਪ੍ਰਭੂ ਮੇਰੀ ਬੇਨਤੀ ਸੁਣ ਮੇਰੇ ਮਨ ਚ ਤੇਰੇ ਦਰਸ਼ਨ ਦੀ ਬੜਾ ਹੀ ਚਾਓ ਹੈ। ਮੈਨੂੰ ਆਸਰਾ ਵੀ ਤੇਰਾ ਹੀ ਹੈ। ਦਰਸ਼ਨ ਦੇਖ ਭਈ ਨੇ ਕੇਵਲ ਜਨਮ ਮਰਨ ਦੁੱਖ ਨਾਸਾ। ਹੇ ਭਾਈ ਜਿਸ ਜੀਵ ਇਸਤਰੀ ਨੇ ਤੇਰਾ ਦਰਸ਼ਨ ਕਰ ਲਿਆ ਉਹ ਪਵਿੱਤਰ ਆਤਮਾ ਹੋ ਗਈ ਉਸਦਾ ਜਨਮ ਮਰਨ ਦਾ ਦੁੱਖ ਦੂਰ ਹੋ ਗਿਆ। ਅੱਗੇ ਚੱਲ ਕੇ ਧੰਨ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ ਸਗਲੀ ਜੋ ਜਾਤਾਂ ਤੋਂ ਸੋਈ ਮਿਲਿਆ ਪਾਏ ਸੁਭਾਏ। ਉਸਨੇ ਸਾਰੇ ਜੀਵਾਂ ਤੈਨੂੰ ਵਸਦਾ ਪਛਾਣ ਲਿਆ ਉਸਦੇ ਪ੍ਰੇਮ ਦੀ ਖਿੱਚ ਦੀ ਰਾਹੀਂ ਤੂੰ ਉਸਨੂੰ ਮਿਲ ਪਿਆ। ਵਾਹ ਜੀ ਵਾਹ। ਨਾਨਕ ਸਾਜਨ ਕੋ ਬਲ ਜਾਈਏ ਸਾਚ ਮਿਲੇ ਘਰ ਆਏ। ਇਹ ਨਾਨਕ ਸੱਜਣ ਪ੍ਰਭੂ ਤੋਂ ਸਦਕੇ ਹੋਣਾ ਚਾਹੀਦਾ ਜਿਹੜੀ ਜੀਵ ਇਸਤਰੀ ਉਸ ਦੇ ਸਦਾਸਰ ਨਾਮ ਵਿਚ ਜੁੜਦੀ ਹੈ ਉਸਦੇ ਹਿਰਦੇ ਚ ਆ ਪ੍ਰਗਟ ਹੁੰਦਾ ਹੈ। ਅੱਗੇ ਕਹਿੰਦੇ ਸੱਚੇ ਪਾਤਸ਼ਾਹ ਕਰ ਆਇੜੈ ਸਾਜਨਾ ਤਾਂ ਧਨ ਕਰੀ ਸਰਸੀ ਰਾਮ। ਸੱਚੇ ਪਾਤਸ਼ਾਹ ਫਰਮਾਉਂਦੇ ਨੇ ਜਦੋਂ ਸੱਜਣ ਪ੍ਰਭੂ ਜੀ ਜੀਵ ਇਸਤਰੀ ਦੇ ਹਿਰਦੇ ਘਰ ਪ੍ਰਗਟਦੇ ਹਨ ਤਾਂ ਜੀਵ ਇਸਤਰੀ ਬਹੁਤ ਪ੍ਰਸੰਨਚਿਤ ਹੋ ਜਾਂਦੀ ਹੈ। ਆਹ ਹਰ ਮੋਹੜੀ ਸਾਚ ਸ਼ਬਦ ਠਾਕੁਰ ਦੇਖ ਰਹੰਸੀ ਰਾਮ। ਇੱਥੇ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਸਦਾ ਸਥਿਰ ਪ੍ਰਭੂ ਦੀ ਸਿਸਲਾ ਦੇ ਸ਼ਬਦ ਨੇ ਜਦੋਂ ਖਿੱਚ ਪਾਏ ਨਾ ਸਦਾ ਸਥਿਰ ਪ੍ਰਭੂ ਦੀ ਸਿਸਲਾ ਦੇ ਸ਼ਬਦ ਨੇ ਉਸ ਨੂੰ ਖਿੱਚ ਪਾਏ ਤੇ ਠਾਕੁਰ ਦਰਸ਼ਨ ਕਰਕੇ ਉਹ ਅਡੋਲ ਚਿੱਤ ਹੋ ਗਿਆ ਹੋ ਗਈ। ਗੁਣ ਸੰਗ ਰਹੰਸੀ ਕਰੀ ਸਰਸੀ ਜਾਂ ਰਾਵੀ ਰੰਗ ਰਾਤੈ। ਇੱਥੇ ਗੁਰੂ ਮਹਾਰਾਜ ਕਹਿੰਦੇ ਨੇ ਜਦੋਂ ਪ੍ਰੇਮ ਰੰਗ ਵਿੱਚ ਰਤੇ ਪ੍ਰਮਾਤਮਾ ਨੇ ਜੀਵ ਇਸਤਰੀ ਨੂੰ ਆਪਣੇ ਚਰਨਾਂ ਜੋੜਿਆ ਤਾਂ ਪ੍ਰਭੂ ਦੇ ਗੁਣਾਂ ਦੀ ਯਾਦ ਵਿੱਚ ਅਡੋਲ ਆਤਮਾ ਹੋ ਗਈ ਤੇ ਬਹੁਤ ਪ੍ਰਸੰਨ ਚਿੱਤ ਹੋ ਗਈ। ਅੱਗੇ ਕਹਿੰਦੇ ਨੇ ਸੱਚੇ ਪਾਤਸ਼ਾਹ ਅਵਗਣ ਮਾਰ ਗੁਣੀ ਘਰ ਛਾਇਆ ਪੂਰਾ ਪੁਰਖ ਵਿਧਾਤਾ। ਵਾਹ ਜੀ ਵਾਹ। ਕਹਿੰਦੇ ਨੇ ਸੱਚੇ ਪਾਤਸ਼ਾਹ ਪੂਰਨ ਪੁਰਖ ਨੇ ਸਿਰਜਣ ਹਾਰ ਨੇ ਉਸਦੇ ਅੰਦਰੋਂ ਔਗਣ ਦੂਰ ਕਰਕੇ ਉਸਦੇ ਹਿਰਦੇ ਚ ਨੂੰ ਗੁਣਾ ਨਾਲ ਭਰਪੂਰ ਕਰ ਦਿੱਤਾ। ਵਾਹ ਜੀ ਵਾਹ। ਕਿਆ ਸੱਚੇ ਪਾਤਸ਼ਾਹ ਦੀ ਕਰਾਮਾਤ ਹੈ, ਗੁਣਾ ਨਾਲ ਭਰਪੂਰ ਕਰਤਾ। ਕਹਿੰਦੇ ਤਸਕਰ ਮਾਰ ਵਸੀ ਪੰਜਾਣ ਅਦਲ ਕਰੇ ਵਿਚਾਰੇ। ਇਹਦੇ ਅਰਥ ਸੱਚੇ ਪਾਤਸ਼ਾਹ ਏਦਾਂ ਕਰ ਰਹੇ ਨੇ, ਕਹਿੰਦੇ ਨੇ ਕਾਮ ਆਦਿਕ ਚੋਰਾਂ ਨੂੰ ਮਾਰ ਕੇ ਉਹ ਜੀਵ ਇਸਤਰੀ ਸੁਭਾਅ ਤੋਂ ਚਰਨਾਂ ਟਿਕ ਜਾਂਦੀ ਹੈ ਜੋ ਸਦਾ ਪੂਰੀ ਵਿਚਾਰ ਨਾਲ ਨਿਆਂ ਕਰਦਾ। ਅੱਗੇ ਕਹਿੰਦੇ ਨਾਨਕ ਰਾਮ ਨਾਮ ਨਿਸਤਾਰਾ ਗੁਰਮਤ ਮਿਲੈ ਪਿਆਰੇ। ਇਸ ਤੋਂ ਗੁਰੂ ਮਹਾਰਾਜ ਕਮਾਲ ਹੀ ਕਰੀ ਜਾਂਦੇ। ਇਹ ਨਾਨਕ ਪਰਮਾਤਮਾ ਦੇ ਨਾਮ ਵਿਚ ਜੁੜਿਆ ਸੰਸਾਰ ਸੁੰਦਰ ਤੋਂ ਬਾਹਰ ਲੰਘ ਜਾਈਦਾ, ਗੁਰੂ ਦੀ ਸਿੱਖਿਆ ਤੁਰਿਆ ਪਿਆਰੇ ਪ੍ਰਭੂ ਨੂੰ ਰਜੀ ਮਿਲ ਪੈਂਦੇ ਨੇ। ਅੱਗੇ ਕਹਿੰਦੇ ਨੇ ਵਰ ਪਾੜਾ ਬਾਲੜੀਏ ਆਸਾ ਮਨਸਾ ਪੂਰੀ ਰਾਮ।
ਕਹਿੰਦੇ ਜਿਸ ਜੀਵ ਇਸਤਰੀ ਨੇ ਖਸਮ ਪ੍ਰਭੂ ਲੱਭ ਲਿਆ ਉਸਦੀ ਹਰੇਕ ਆਸ ਉਸਦੀ ਹਰੇਕ ਇੱਛਾ ਪੂਰੀ ਹੋ ਜਾਂਦੀ ਹੈ ਭਾਵ ਉਸਦਾ ਮਨ ਦੁਨੀਆਂ ਦੀਆਂ ਆਸਾਂ ਵੱਲ ਦੌੜਦਾ ਹੀ ਨਹੀਂ ਫਿਰ ਰਾਵੇੜੀ ਸ਼ੌਦਰੜੀ ਰਵ ਰਿਹਾ ਨੇ ਦੂਰੀ ਰਾਮ ਕਿੰਨੀ ਕਮਾਲ ਦੀ ਗੱਲ ਕਰਕੇ ਸੱਚੇ ਪਾਤਸ਼ਾਹ ਜੀ ਜੀ ਸ੍ਰੀ ਪ੍ਰਭੂ ਨੇ ਆਪਣੇ ਚਰਨਾਂ ਚ ਜੋੜ ਲਿਆ ਜੋ ਜੀਵ ਸ੍ਰੀ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਪ੍ਰਭੂ ਚ ਲੀਨ ਹੋ ਗਈ ਉਸ ਨੂੰ ਪ੍ਰਭੂ ਕਿੱਥੇ ਦੱਸਿਆ ਹਰ ਥਾਂ ਵਿਆਪਕ ਦਿਸਦਾ ਹੈ ਇਹ ਸੀ ਜੇ ਸ਼ਬਦ ਦੇ ਅਰਥ ਵਾਹਿਗੁਰੂ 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 ਹੁਣ ਮੈਂ ਦੂਜੇ ਐਪੀਸੋਡ ਚ ਇਹਦਾ ਗਾਇਨ ਪਾਉਣ ਲੱਗਾ ਸੱਚੇ ਪਾਤਸ਼ਾਹ ਆਪ ਹੀ ਸ਼ਕਤੀ ਦੇਣ ਤੇ ਸੰਗਤ ਸੀਸ ਦੇਵੇ।